एएसआई स्वर्ण सिंह सुसाइड केस विच मंगलवार नूं वड्डा मोड़ आया। एएसआई दे परिवार वाले ने आरोप लगाया कि स्वर्ण सिंह ने सुसाइड नहीं किया बल्कि उन्हां दी हत्या हुई है। उन्हां दा आरोप है कि यह हत्या एसपी नॉर्थ सुखजिंदर सिंह ने अपने साथियों समेत मिलकर की है। परिवार वाले सिविल हस्पताल पहुंचे, उन्होंने एएसआई का पोस्टमार्टम करवाने तो इनकार कर दिया। एएसआई के भतीजे गुरप्रीत सिंह ने कहा कि उन्होंने चाचे का दायां हथ जो कि राइट हैंड है उसका इस्तेमाल करते सी, जबकि गोली सिर दे विच खब्बे पासे लगी है। उन्होंने कहा कि कोई भी जो है इस हथ नाल सुसाइड नहीं करता। उन्होंने आरोप है कि उन्होंने चाचा जी की एसीपी उन्होंने साथियों ने हत्या की है। की कहना सी उन्होंने, आओ जानते हैं। जलंधर तो मोहन लाल बंगा की 09 टीवी के लिए रिपोर्ट। कोई आज तक निशान नहीं मिला है, लड़का ਦਾ ਸੀਜੂ ਪਿਆ ਜਾ ਕੇ ਦੇਖੋ ਉੱਤੇ ਛੋੜ ਨੂੰ ਛੱਡ ਗਏ। ਜਿਹੜਾ ਕਹਿ ਰਹੇ ਹੈਗੇ ਆ ਕਿ ਅੱਗੇ ਕੀ ਦੇਖ ਰਹੇ ਨੇ ਹੁਣ ਖੋਏਗੀ ਮੈਡਮ, ਇੱਕ ਮਾਮਲਾ ਜਿਹੜਾ ਦਰਜ ਕਰਵਾਇਆ ਜਾਏਗਾ 306 ਦਾ ਮਾਮਲਾ ਹੀ ਰਹੇਗਾ। 302 ਦਾ ਮੈਡਮ, ਇੱਕ ਦੱਸਿਓ ਕਿੰਨੀ ਦੇਰ ਤੋਂ ਆਪਣੇ ਸੁਰਨ ਸਿੰਘ ਜੀ ਦੱਸ ਰਹੇ ਸੀ ਕਿ ਏਸੀਪੀ ਸਾਹਿਬ ਉਹਨੂੰ ਪਰੇਸ਼ਾਨ ਕਰ ਰਹੇ ਆ? ਕਾਫੀ ਟਾਈਮ ਤੋਂ ਉਹਦੇ ਜਿਹੜੇ ਦੋ ਦੋਸਤ ਸਾਰੂ ਬਹੁਤ ਪੀਂਦੇ ਸੀਗੇ ਔਰ ਉਸ ਤੋਂ ਬਾਅਦ ਹਰਾਸਮੈਂਟ ਕਰਦੇ ਸੀ। ਹਰਾਸਮੈਂਟ ਕਿਵੇਂ ਦੀ ਕੀਤੀ ਜਾਂਦੀ ਸੀ? ਆਈ ਡੋਨਟ ਨੋ, ਬਸ ਇੰਨਾ ਕਿਹਾ ਸੀ ਕਿ ਬਹੁਤ ਜ਼ਿਆਦਾ ਦੁਖੀ ਤੇ ਜਿਹੜੇ ਉਹਨਾਂ ਦੇ ਦੋ ਦੋਸਤ ਆ ਉਹ ਵੀ ਨਾਲ ਹੁੰਦੇ ਸੀ ਉਹਨਾਂ ਦੇ ਜਿਹੜੇ ਦੋ ਹੋਰ ਸਾਰੇ ਕੈਨੇਡਾ ਤੋਂ, ਇਹਨੂੰ ਇੰਨਾ ਨਹੀਂ ਪਤਾ। ਇਹ ਫੋਕਰਾਂ ਦਾ ਨਹੀਂ ਪਤਾ ਲੱਗਿਆ। ਗੱਲ ਦੱਸੋ ਮੈਡਮ, ਜਿਸ ਤਰ੍ਹਾਂ ਹੁਣ ਮਾਮਲਾ ਜਿਹੜਾ ਹਲਕੀ ਧਰਾਵਾਂ ਦਾ ਕੀਤਾ ਗਿਆ, ਤੁਸੀਂ ਆਪਣੇ ਵੱਲੋਂ ਕੀ ਇਹ ਮਾਮਲਾ ਜਿਹੜਾ ਹੋਰ ਧਰਾਵਾਂ 'ਚ ਕਰਵਾਉਂਗੇ ਦਰਜ? ਨਹੀਂ, ਅਸੀਂ 302 'ਚ ਕਰਾਉਂਗੇ। ਇੱਕ ਨੂੰ 306 ਅਤੇ 306 ਕਰਾਉਣੀ ਸੀ, 302 ਕਰਾਉਂਗੇ। ਠੀਕ, ਸੂਤਰਾਂ ਸਾਰੇ ਵੀ ਪਤਾ ਲੱਗਿਆ ਕਿ ਜਿਹੜੇ ਏਸਪੀ ਸਾਹਿਬ ਨੇ ਫਰਾਰ ਹੋ ਗਏ ਨੇ। दाखिल करते 302 का परचा हो अरेस्ट किए जाने दो लाले अरेस्ट किए जाओ जो 7-8 जाने काफी जाने सुचा सिंह अरेस्ट किया जाए जो कि थानेदार हाँ जी कोई मतलब कोई भी अरेस्ट नहीं किया हाले तक इन्होंने काफ़ी वीडियो है जिद काफ़ी 8-10 जने दिखाई दे रहे घंटे 3 घंटे दीडियो बड़ी सीसीटीवी 8-10 जने मौजूद हेल्प कर रहे हेल्प कर रहे मंग सू इंसाफ चाहिए इंसाफ की हाई सर, एक मामला की उन्होंने परिवारिक मैंबर वालों धरना भी लगाया गया सी। जिहड़ा ये मामला साढ़े कल एएसआई स्वर्ण सिंह सी जिन्होंने सुसाइड की सी, वो अपने साढ़े सुखदीप सिंह एसीपी जिहड़ा सुखजिंदर है वो नाल नॉर्थ लगे हुए सी गनमैन, तो उसके विच असीं ऑलरेडी 306-34 आईपीसी 3 बंदियां दे खिलाफ मुकदमा दर्ज किया, जिहदे विच डीएसपी साहब जिहड़े एसीपी साहब उन्होंने खिलाफ किया, तो 2 होर प्राइवेट व्यक्ति उन्होंने खिलाफ। बट उन्होंने कल जो परिवारिक मैंबर जी उन्होंने 2 बेटियां अब्रॉड सी वो अज ही आई हैं, बच्चों के मन के कुछ क्वायरीज सी कि सानू आ गल्लां क्लीयर नहीं है, अज उन्होंने इतने बुला के उन्होंने कली कली गल जी क्लीयर कर दी कि वो सैटिस्फाइड है, तो हम संस्कार कर सारा वापरिया है। ये डीएसपी साहब के घर के बिल्कुल बाहरले बंदे हैं, बट जी बाहर जो मूवमेंट है कोई बंदा फालतू लेडी आई है बंदा ए हो रहा है और सुभाव क्या जो गोली चलती है एडा वा एक होया एक जानी नुकसान होया एक पुलिस अफसर भी उसे डेथ हुई है, तो
हैरानीजनक वाली गल है कि जो किसी आम व्यक्ति का परचा दर्ज होता है तो उसी टाइम अरेस्ट पैंदी है। एक एसीपी रैंक का इस करके नहीं अरेस्ट पई तुहाडे वल्लों? उतो बाद मुकदमा दर्ज होया, मुकदमे दे विच फिर फैमिली आई, फिर उतो बाद जिहड़ा दो दोषी जिहड़े आ पहलो अगे पिछे होए हुए सी तां इस गल दे विच सी ते दोषी दे बाय नेम एफआईआर आ गिरफ्तार हो जाणगे। उस गल दी किसे नूं कोई सोचण या कोई अगला विचार वाली लोड़ नहीं। हुण इक उहनां दे परिवारिक मैंबरां दे नाल गलबात होई है, कल थाने दे विच एसीपी साहब सी ते उस तों बाद गिरफ्तारी नहीं होंदी ते तां असीं इहनां अज स्टैप चक्किआ ना पोस्टमार्टम होंदे ना ते ना संस्कार, किन्ने दे गिरफ्तारी नहीं होंदी। जिहड़ा परिवार दा अज गिरफ्तारी या उहदे संबंध च गल नहीं सी, गिरफ्तारी पार्ट ऑफ इन्वेस्टिगेशन है, जे किसी खिलाफ मुकदमा दर्ज होनी है जी लेटर सुन लेनी नहीं। कल ये भी साडा जिहड़ा मुकदमा है वह या तो 302 च होवे या वो एक होर बंदे बारे जिहड़ा एलीगेशन ला सी जी, बट वो सामने सारी गल नूं क्लीयर करा के वो इस गल नूं सहमत है भी ठीक है, जो हुण तक की तफ्तीश हुई है कई बार बच्चे हैं उन्होंने उन्होंने घरे पहलू ही एडा वड्डा नुकसान होया, छोटे बच्चे हैं, फादर की डैथ हो गई, बाहर दूर बैठे सी, सुनी सुनाई गल सी, हुण आए हैं, उन्होंने देखा है, साडे नाल डिस्कशन कीती है, असीं उन्हां नूं लॉजिक दे नाल सारी गल दसी है। जिहड़ी तुसीं सवाल कीता मैनूं पूरा कर लैणा जी, बोलो फिर तो बाद अगला सवाल कर लैणा जी। ਉਹ ਦੂਰ ਬੈਠੇ ਸੀ, ਉਹ ਬੱਚਿਆਂ ਨੂੰ ਕੁਛ ਗੱਲਾਂ ਦੀਆਂ ਮਿਸਕਮਿਊਨੀਕੇਸ਼ਨ ਸੀ, ਉਹ ਸਾਰੀਆਂ ਗੱਲਾਂ ਤੱਥਾਂ ਤੇ ਦਲੀਲ ਨਾਲ ਸਮਝਾਈਆਂ ਗਈਆਂ ਤਾਂ ਹੀ ਸਹਿਮਤ ਹੋ ਕੇ ਉਹ ਸੰਸਕਾਰ ਲਈ ਜਿਹੜੇ ਆ ਪਰਿਵਾਰ ਸਹਿਮਤ ਹੋ ਕੇ ਗਿਆ, ਉਹਨਾਂ ਨੇ ਬੋਡੀ ਦਾ ਪੋਸਟਮਾਰਟਮ। ਜਿਹੜੀ ਤੁਸੀਂ ਕਹਿ ਰਹੇ ਹੋ ਮੈਂ ਨਹੀਂ ਸੁਣੀ ਜੀ, ਮੈਂ ਜਿਸ ਸਾਡੇ ਸਵਰਨ ਸਿੰਘ ਜਿਹੜੇ ਏਐਸਏ ਨੇ ਸੁਸਾਈਡ ਕੀਤਾ ਉਹਦੀ ਮੈਂ ਡਾਈਨ ਡੈਕਲੇਰੇਸ਼ਨ ਇੱਕ ਵੀਡੀਓ ਆ ਉਹ ਮੈਂ ਸੁਣੀ ਹੈ, ਉਹਦੇ ਆਧਾਰ ਤੇ ਅਸੀਂ ਮੁਕਦਮਾ ਕੀਤਾ, ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜਿਹੜੀਆਂ ਚੀਜ਼ਾਂ ਅੱਗੇ ਆਣਗੀਆਂ ਉਹਦੇ ਆਧਾਰ ਦੇ ਮੁਤਾਬਿਕ ਹੀ ਅਗਲੀ ਕਾਰਵਾਈ। ਪੋਸਟਮਾਰਟਮ ਅੱਜ ਕੀਤਾ ਗਿਆ, ਇਹਦੀ ਪੋਸਟਮਾਰਟਮ ਦੇ ਵਿੱਚ ਬੋਰਡ ਤੋਂ ਪੋਸਟਮਾਰਟਮ ਕੀਤਾ, ਉਹਦੇ ਵਿੱਚ ਪੋਸਟਮਾਰਟਮ ਸਾਨੂੰ ਰਿਪੋਰਟ ਸਾਨੂੰ ਮਿਲ ਜੂਗੀ, ਉਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਲੈਣੀ ਹੈ ਤਾਂ ਸਾਨੂੰ ਮਿਲਣੀ। ਉਹ ਸਰ ਕਹਿ ਰਹੇ ਸੀਗੇ ਕਿ ਰਾਈਟ ਹੈਂਡਡ ਸੀਗੇ, ਲੈਫਟ ਸਾਈਡ ਤੋਂ ਜਿਹੜੀ ਗੋਲੀ ਵੱਜੀ ਉਹ ਵੀ ਚੀਜ਼ ਫਿਰ ਕਲੀਅਰ ਕਰ ਦਿੱਤੀ। ਇਹ ਬ੍ਰਦਰ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ ਉਹ ਬਿਲਕੁਲ ਪਰਫੈਕਟ ਠੀਕ ਹੋ ਗਈ। ਓਹਦੇ ਬਿਆਨ ਨੂੰ ਹੀ ਸੱਚ ਮੰਨ ਕੇ ਓਹਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ, ਉਹ ਇਨ ਰਿਪੋਰਟ ਹੈ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਬਹੁਤ ਕੁਛ ਆਪਣੀ ਇਨਵੈਸਟੀਗੇਸ਼ਨ ਦੇਖਣਾ ਹੁੰਦਾ, ਜਦੋਂ ਮੁਕਦਮਾ ਕਿਸੇ ਦੇ ਖਿਲਾਫ ਦਰਜ ਹੋਇਆ ਤਾਂ ਉਹਦੀ ਸੰਭਾਵਕ ਹੈ ਅਰੈਸਟ ਪੈਣੀ। ਇਹ ਤੁਸੀਂ ਮੈਨੂੰ ਦੱਸ ਰਹੇ ਹੋ ਮੁਤਾਬਿਕ ਮੁਕਦਮਾ ਦਰਜ ਕਰਕੇ ਜੋ ਪ੍ਰੀਲਿਮਨਰੀ ਸਾਡਾ ਇੱਥੇ ਪੋਸਟਮਾਰਟਮ ਕਰਾ ਕੇ ਡੈਡ ਬਾਡੀ ਹੈਂਡ ਓਵਰ ਕਰਕੇ ਅਗਲੀ ਤਫਤੀਸ਼ ਕਰਨੀ ਪੈਂਦੀ ਹੈ। ਜਿਵੇਂ ਤੁਸੀਂ ਕਿਹਾ ਕਿ ਜਿਹੜੇ ਦੋ ਆਪਣੇ ਸਸਪੈਕਟ ਸੀਗੇ ਉਹ ਇੱਧਰ ਉੱਧਰ ਹੋ ਗਏ, ਤੁਸੀਂ ਆਪ ਹੀ ਆਪਣੇ ਗੱਜ ਗਏ, ਇਹਦੇ ਵਿੱਚ ਇਹ ਕਿ ਬੇਵੰਦ ਉਹ ਪ੍ਰਾਈਵੇਟ ਬੰਦੇ ਸੀ, ਉਹ ਸਾਡੇ ਕੋਲ ਅੱਜ ਤੱਕ ਕਦੇ ਸਾਹਮਣੇ ਨਹੀਂ ਆਏ ਕਿਉਂਕਿ ਉਹਨਾਂ ਦੇ ਖਿਲਾਫ਼ ਮੁਕਦਮਾ ਦਰਜ ਹੈ, ਤਾਂ ਅਸੀਂ ਉਹਨਾਂ ਜਦੋਂ ਸਾਡੇ ਸਾਹਮਣੇ ਆਉਣਗੇ ਗ੍ਰਿਫਤਾਰੀ ਪਾਵਾਂਗੇ, ਜੋ ਇਨਵੈਸਟੀਗੇਸ਼ਨ ਦਾ ਅੱਗੇ ਸਾਡਾ ਕਰਨਾ ਬਣਦਾ ਉਸ ਇਨਵੈਸਟੀਗੇਸ਼ਨ। ਸਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਘਰਦਿਆਂ ਨੂੰ ਪਰਿਵਾਰਿਕ ਮੀਡੀਆ ਸਾਹਮਣੇ ਆ ਕੇ ਤਾਂ ਹੋਰ ਬਿਆਨ ਦੇ ਰਹੇ ਨੇ, ਉਹ ਕਹਿ ਰਹੇ ਨੇ ਕਿ ਇੱਕ ਤਾਂ ਜਿਹੜਾ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਗਿਆ, ਦੂਸਰਾ ਉਹ ਫਰਾਰ ਹੋ ਗਏ ਨੇ, ਤੇ ਜਿਹੜੇ ਧਾਰਾਵਾਂ ਹੈਗੀਆਂ ਉਹ ਜਿਹੜੀਆਂ ਪੁਲਿਸ ਨੇ ਕਮਜ਼ੋਰ ਲਗਾਈਆਂ ਨੇ। ਤੁਸੀਂ ਮੈਨੂੰ ਦੱਸ ਰਹੇ ਹੋ ਪਰ ਜੇ ਪਰਿਵਾਰ ਮੇਰੇ ਕੋਲੋਂ ਕਹਿ ਕੇ ਤੇ ਸੰਸਕਾਰ ਕਰਨ ਜਾ ਰਿਹਾ, ਇਟ ਮੀਨਸ ਉਹਨਾਂ ਨੂੰ ਜਿਹੜੀ ਸਾਡੀ ਤਫਤੀਸ਼ ਆ ਨਾ ਸਹਿਮਤੀ ਪ੍ਰਗਟਾ ਕੇ ਹੀ ਜਾ ਰਹੇ ਹਾਂ। ਸੋ ਕਿਹੜੇ ਨਾਲ ਹੋਏਗਾ ਉਹਦੇ ਬਾਰੇ ਤੁਹਾਨੂੰ ਆਪਣੀ ਮਤਲਬ ਕਿਹੜੇ ਨਾਲ ਇਹ ਪ੍ਰਾਈਵੇਟ ਬੰਦੇ ਉਹ ਨਾਲ ਪ੍ਰਾਈਵੇਟ ਉਹਨਾਂ ਦੇ ਸਰਕਾਰੀ ਮੁਲਾਜ਼ਮ ਸੀ ਜਾਂ ਪ੍ਰਾਈਵੇਟ ਸੀ? ਸਰਕਾਰੀ ਮੁਲਾਜ਼ਮ ਨੂੰ ਸਰਕਾਰੀ ਕਿਹਾ ਜਾਂਦਾ, ਪ੍ਰਾਈਵੇਟ ਬੰਦੇ ਮੀਨਸ ਉਹਨਾਂ ਦੇ ਕੋਈ ਦੋਸਤ ਹੋ ਸਕਦਾ, ਕੋਈ ਰਿਲੇਸ਼ਨ ਹੋ ਸਕਦਾ, ਕੋਈ ਆਮ ਵਿਅਕਤੀ ਸੀ। ਜਿਹੜੇ ਉਹ ਬੰਦੇ ਸੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹ ਕੌਣ ਸੀ, ਕਿਉਂ ਸੀ, ਕਿਵੇਂ ਨਾਲ ਸੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਸ਼ਨ। ਸਰ ਇੱਕ ਕੱਲ ਮੋਕੇ ਨੇ ਫਿੰਗਰਪ੍ਰਿੰਟ ਟੀਮ ਵੀ ਆਈ ਸੀਗੀ ਉਦੋਂ ਜਦੋਂ ਵਾਰਦਾਤ ਹੋਈ ਸੀ,
ਸਾਰੀਆਂ ਗੱਲਾਂ ਹਰ ਮੁਕੱਦਮੇ ਚ ਕਰਨੀਆਂ ਪੈਂਦੀਆਂ। ਠੀਕ ਹੈ ਸਰ, ਧੰਨਵਾਦ।